जिहड़े साटे वाले लगे हुए ने इत्थे उदों ज्यादा टाट बने हुए ने। यह अफसर नूं दसदे ने ए जी इन्ने दा किला ए फलाना ए दलाल पणा ज्यादा चिर नहीं चलता। बाहरे मुड़के जेलां दे विच थोड़े मगर कोई गंढे लैके नहीं जाणा, उत्थे कोई पुछदा नहीं। इस करके यह जिहड़ा दलाल पणा करदे ने ना, सारे तां नहीं जिहड़े सरदूलगढ़ दे लगे हुए ने, पर अद्धे जिहड़े सरदूलगढ़ दे इत्थे बैठे ने अंदर, यही अफसर दे कन्न भरदे ने, यही हरासमेंट करते ने, सब तो ज्यादा नुकसान कराने का यतन करते ने, तो सब तो ज्यादा ये करते ने सत्कारयोग साथीओ। इस करके मैं तुम सारे अपील करदा कि इकट्ठे होके यार शहर बचा लिए। मैं दसिया होस्पिटल नूं कटनी सड़क पट्टिया जा रही, किसान सताहठ सताहठ सौ रुपया दे के मजाक किया जा रहा, एनओसियां तो पता नहीं की भालदे ने, क्यों हरासमेंट किया जा रहा। वैसे जिन्ना क मैं जानना जिहड़ा पुराना कोर एरिया जिथे असी रह रहे हैं लंबे चिर दी रिहाशा, उहदी एनओसी दी भी जरूरत नहीं। जे कोई नवी कलोनी बनी आ उहदी मन्निया हो सकती है, पर उहदी आड़ दे विच आ जिहड़े साडे वाले विच पंज सत बैठे ने, इह उंगलां ला ला के जां आम पब्लिक नूं तां करना ही करना, इह तां साडे वर्गियां नूं भी चक्करां च पाई रखदे ने। प्रधान जी आह घट्टा, प्रधान जी आह घट्टा, लखां मैं कहिणा हजारां फैल। इहदा मकसद जी सारी प्रैस दा पहलां दा मैं इत्थे पहुंचण ते धन्नवाद करदा जिन्ने भी साडे भरा साडा साथ दे रहे हो। इहदा मकसद यह है जी, जदों दी इह गवर्नमेंट बदली है इन्हां ने एक एनओसी लागू करी है, उहदियां कोई गाइडलाइनस नहीं। एनओसी का मतलब नो ऑब्जेक्शन सर्टिफिकेट, उहदियां गाइडलाइन यह ने भी जिहड़ियां भी अनधिकारित कलोनियां बनिया ने, दो नंबर च कलोनियां बनिया जिन्हां ने पंजाब सरकार तो अप्रूवल नहीं ली, एनओसियां होनियां चाहीदियां उत्थे। पर इन्हां ने शहर के हर एक कोने के उत्ते उह एनओसी लागू करके लोगों की खज्जल खुआरी की जा रही है, तो पैसे लेके उस तो बाद रजिस्ट्रियां कीतियां जा रही ने। इस करके पिछले 18 महीनों की खज्जल खुआरी तो बाद लोगों ने तंग परेशान होकर अज नगर पंचायत दफ्तर के अगे धरना लाया। पुरानिया की जी मैं सारी प्रेस नूं दसना चाहना, लोगों नूं दसना चाहना भी साडे जदों की नगर पंचायत बनी है जे किसी बंदे ने उस तो बाद नक्शा पास करा के जां ऑलरेडी जिथे सीवरेज जां गलियां पईयां होईयां ने वैसे अगे दी अगे एक दूजे तो लैके असी घर प्लाट लैने आ जां घर बनाउणे आ, उहदी कोई भी एनओसी नहीं चाहीदी। उहदी फीस भरे बंदा, नक्शे की फीस भरे ते आपदा घर बनावे। एनओसी चाहीदी आ जिहड़ी कोई 5 किल्लिआं च 7 किल्लिआं च कलोनी कट्टी गई आ, जिथे सरकार ने आउण वाले समें च डिवैलप करन वास्ते पैसा लाउणा है, जिथे ऑलरेडी गलियां जां सीवरेज बणिआ उहदी एनओसी चाहीदी नहीं। इह हर उस जगह दी एनओसी मंगदे आ, ਭਾਵੇਂ ਕਿਸੇ ਦਾ ਘਰ ਹੈ ਭਾਵੇਂ ਕਿਸੇ ਦੀ ਦੁਕਾਨ ਹੈ, ਵੀ ਲੋਕ ਕਿਸੇ ਨਾ ਕਿਸੇ ਤਰੀਕੇ ਖੱਜਲ ਖੁਆਰ ਹੋਣ ਤੇ ਐਂਡ ਤੇ ਤਪੇ ਹੋਏ ਲੋਕ ਸਾਨੂੰ ਪੈਸੇ ਦੇ ਕੇ ਜਾਣ। ਜਿਵੇਂ ਹੁਣੇ ਮੈਨੂੰ ਇੱਕ ਪਤਾ ਲੱਗਿਆ ਵੀ 38,000 ਰੁਪਇਆ ਸਾਡੇ ਸ਼ਹਿਰ ਦੇ ਇੱਕ ਬਛਿੰਦੇ ਤੋਂ ਇਹਨਾਂ ਨੇ ਐਨਓਸੀ ਦੀ ਫੀਸ ਭਰਾ ਲਈ। ਐਨਓਸੀ ਦੀ ਫੀਸ ਵੀ ਭਰਾ ਲਈ ਪਰ ਐਨਓਸੀ ਹਜੇ ਤਾਈ ਨਹੀਂ ਦਿੱਤੀ। ਅਸੀਂ ਫੀਸ ਉਸ ਚੀਜ਼ ਦੀ ਭਰਾਉਣੇ ਨੇ, ਮੀਟਰ ਲੱਗਣ ਦੀ ਅਸੀਂ ਸਿਕਿਉਰਿਟੀ ਭਰਾਉਣੇ ਆ, ਇਟ ਮੀਨਸ ਅਸੀਂ ਮੀਟਰ ਉਹਦੇ ਘਰੇ ਲਾਵਾਂਗੇ। ਜੇ ਤੁਸੀਂ ਐਨਓਸੀ ਦੀ ਫੀਸ ਭਰਾ ਲਈ ਜਾਂ ਤਾਂ ਐਨਓਸੀ ਇਸ਼ੂ ਕਰੋ ਜਾਂ ਉਹਦੀ ਬਣਦੀ ਫੀਸ ਮਾਫ਼ ਕਰੋ। ਇਹ ਬਹੁਤ ਵੱਡਾ ਸਰਕਾਰ ਨੂੰ ਵੀ ਚੂਨਾ ਲੱਗ ਰਿਹਾ, ਲੋਕਾਂ ਨੂੰ ਖੱਜਲ ਕਰਿਆ ਜਾ ਰਿਹਾ, ਇੱਕ ਮਾਫੀਆ ਚੱਲ ਰਿਹਾ ਜੋ ਮਾਫੀਆ ਕਚਹਿਰੀ ਤੋਂ ਲੈ ਕੇ ਨਗਰ ਪੰਚਾਇਤਾਂ ਤੋਂ ਲੈ ਕੇ ਸਾਰਾ ਮਿਲਿਆ ਹੋਇਆ ਤੇ ਲੋਕਾਂ ਦਾ ਇਹ 'ਚ ਸ਼ੋਸ਼ਣ ਕੀਤਾ ਜਾ ਰਿਹਾ ਬਹੁਤ ਵੱਡੇ ਲੈਵਲ 'ਤੇ। ਧਰਨਾ ਜਿੰਨਾ ਚਿਰ ਇੱਥੇ ਕੋਈ ਅਧਿਕਾਰੀ ਆ ਕੇ ਸਾਡੀਆਂ ਮੰਗਾਂ ਨਹੀਂ ਸੁਣਦਾ, ਜਾਂ ਅਧਿਕਾਰੀ ਇਸ ਚੀਜ਼ ਦਾ ਪੁਖਤਾ ਆਉਣ ਵਾਲੇ ਸਮੇਂ ਦੇ ਵਿੱਚ ਆਸ਼ਵਾਸਨ ਨਹੀਂ ਦਿੰਦਾ ਵੀ ਕਿੰਨੇ ਸਮੇਂ ਦੇ ਵਿੱਚ ਅਸੀਂ ਇਸ ਚੀਜ਼ ਨੂੰ ਹਟਾਵਾਂਗੇ, ਉਹਨਾਂ ਚਿਰ ਇਹ ਧਰਨਾ ਲਗਾਤਾਰ ਚੱਲੀ ਜਾਊਗਾ ਜੀ। वैसे तो पहला मैं थोड़े चैनल का दिल दिया गहराइया के धन्यवाद करदा कि तुसी इस शहर के जंपल भी हो, नाल नाल तुसी इस शहर आ रही लोगों दी मुश्किलों अपने अखी वेखदे। जे कोई पता नहीं एक आशा ना बनाउण वास्ते कोई पता नहीं की जतन करता, पैसे भी उहदे उह सब कुछ कराउण दा भी चाहुंदा, उहदे वापस दी बावजूद भी उह नजायज़ तौर ते हरासमेंट नक्शा पास कर दित्ता जांदा, नाल एनओसी दी फीस भराई जांदी है पर एनओसी दित्ती नहीं जांदी। अज पूरे पंजाब दे विच एनओसियां बणदे, लोक बड़े हाहाकार मचिया होया। मैं अक्सर यह गल कहना हुंदा गरीब की कोई जात नहीं होया, गरीब किसी भी कैटागरी च हो सकता। जिहड़े अपर कास्ट के मुंडे ने उन्होंने छोटे छोटे बिजनेस डीलर
ਲੀਡਰ ਬਣ ਕੇ ਪਤਾ ਨਹੀਂ 200-400 ਦਾ ਤੇਲ ਫੂਕ ਕੇ ਗੱਡੀਆਂ ਦਾ ਤੇਲ ਫੂਕ ਕੇ ਮਸਾਂ ਉਹ ਸੌਦਾ ਇੱਕ ਅੱਧਾ ਸਿਰੇ ਚੜਾਉਂਦੇ ਨੇ ਜਦੋਂ ਸੌਦਾ ਸਿਰੇ ਚੜਾ ਕੇ ਰਜਿਸਟਰੀ ਵਾਸਤੇ ਜਾਂਦੇ ਨੇ ਤਾਂ ਕਹਿ ਦਿੰਦੇ ਨੇ NOC ਨਹੀਂ ਰਜਿਸਟਰੀ ਨਹੀਂ ਹੋ ਸਕਦੀ ਸਖਾਂ ਦੀ ਜਿਹੜਾ ਬਿਆਨਾ ਵੀ ਸ਼ਹਿਰ ਸਰਦੂਲਗੜ੍ਹ ਦੇ ਵਿੱਚ ਮੈਂ ਤੁਹਾਨੂੰ ਵਾਧੂ ਇਹੋ ਜਿਹੇ ਕੇਸ ਦੇ ਸਕਦਾ ਜਿਨ੍ਹਾਂ ਦਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਛੱਡੋ ਲੱਖਾਂ ਦੀ ਤਾਦਾਦ ਦੇ ਵਿੱਚ ਬਿਆਨਾ ਡੁੱਬਿਆ ਹੋਇਆ ਅੱਧੇ ਅੱਧੇ ਬਿਆਨੇ ਮੜਵਾਉਣ ਨੂੰ ਲੋਕ ਮਜਬੂਰ ਹੋ ਰਹੇ ਨੇ ਲੋਕਾਂ ਦੀ ਰਕਮ ਦੱਬੀ ਜਾ ਰਹੀ ਆ ਹਰਾਸਮੈਂਟ ਸਰਕਾਰ ਵੱਲੋਂ ਕੀਤਾ ਜਾ ਰਿਹਾ ਸੂਬੇ ਦਾ ਮੁੱਖ ਮੰਤਰੀ ਕਿਹਾ ਕਰਦਾ ਸੀ ਕਿ ਸਤੌਜ ਵਾਲੇ ਮਾਸਟਰ ਦੇ ਮੁੰਡੇ ਨੂੰ ਇੱਕ ਵਾਰ ਹਰਾ ਪਿੰਨ ਦੇ ਦਿਓ ਹਰਾ ਪਿੰਨ ਮਿਲਦੇ ਸਰ ਮੈਂ ਗਰੀਬਾਂ ਦੀ ਮਜ਼ਦੂਰਾਂ ਦੀ ਕਿਰਦੀਆਂ ਦੀ ਤਕਦੀਰ ਬਦਲ ਦੂੰਗਾ ਪਰ ਤਕਦੀਰ ਤਾਂ ਬਦਲਣੀ ਕੀ ਸੀ ਕੁੰਭਕਰਨ ਦੀ ਨੀਂਦ ਸੌਂ ਗਿਆ ਆ ਸ਼ਡੂਲ ਕਾਸਟ ਲੋਕਾਂ ਨੂੰ ਜਿਹੜੇ ਦਲਿਤ ਭਰਾ ਨੇ ਸਾਡੇ ਉਹਨਾਂ ਨੂੰ ਇੱਕ ਨਵਾਂ ਗਿਫਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤਾ ਕਿ 8 ਘੰਟਿਆਂ ਤੋਂ ਵਧਾ ਕੇ ਲੇਬਰ 12 ਘੰਟੇ ਕਰਤੀ ਹੈ ਇਤੋਂ ਵੱਡੀ ਲਾਂਟ ਕੀ ਹੋ ਸਕਦੀ ਜਿਹੜੇ ਲੋਕਾਂ ਨੇ ਚਾਈ ਚਾਈ ਸਰਕਾਰ ਬਣਾਈ ਸੀ ਅੱਜ ਉਹ ਲੋਕ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਆਪਣੇ ਆਪ ਨੂੰ ਕੋਸ ਰਹੇ ਨੇ ਕਿ ਅਸੀਂ ਕੀ ਚੁਣ ਬੈਠੇ ਸੂਬੇ ਦਾ ਮੁੱਖ ਮੰਤਰੀ ਕਿਹਾ ਕਰਦਾ ਸੀ ਕਿ ਮਗਦਾ ਰਹੀ ਬੇ ਸੂਰਜਾ ਕੰਮੀਆਂ ਦੇ ਵਿਹੜੇ ਅੱਜ ਕਿੱਧਰ ਗਏ ਕੰਮੀਆਂ ਦੇ ਵਿਹੜੇ ਅੱਜ ਸੂਰਜ ਮੱਗਣੋਂ ਛੱਡੋ ਤੁਸੀਂ ਤਾਂ ਸੂਰਜ ਦੀ ਕਿਰਨਾਂ ਨੂੰ ਵੀ ਰੋਕਣ ਦਾ ਯਤਨ ਕਰ ਰਹੇ ਹੋ ਮੈਂ ਤੁਹਾਡੇ ਚੈਨਲ ਰਾਹੀਂ ਸੂਬੇ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਜਲਦੀ ਆ ਜਿਹੜਾ NOC ਵਾਲਾ ਡਰਾਮਾ ਆ ਕਰਪਟ ਅਫਸਰਾਂ ਨੂੰ ਰਿਸ਼ਵਤ ਹਾਸਲ ਕਰਨ ਦਾ ਤੁਸੀਂ ਬੜੇ ਵਧੀਆ ਢੰਗ ਨਾਲ ਮੁਹੱਈਆ ਕਰਾਇਆ ਇਹ ਬੰਦ ਕਰ ਦਿਓ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਡੂਲ ਕਾਸਟ ਸਮਾਜ ਤੇ ਜਿੱਤੇ ਤੁਸੀਂ ਵੱਡਾ ਧੋਖਾ ਕੀਤਾ ਜਿਨ੍ਹਾਂ ਦਾ ਤੁਸੀਂ 8 ਘੰਟਿਆਂ ਤੋਂ ਅਸੀਂ ਮੰਗ ਕਰੀ ਸੀ ਕਿ ਗਰੀਬ ਦੀ ਅੱਜ ਦੀ ਮਹਿੰਗਾਈ ਨੂੰ ਦੇਖਦੇ ਹੋਏ ਦਿਹਾੜੀ 700 ਰੁਪਇਆ ਕਰੋ ਉਹਦੀ ਕਰਨ ਦੀ ਬਜਾਏ ਕਿਉਂਕਿ ਸੂਬੇ ਦਾ ਮੁੱਖ ਮੰਤਰੀ ਕਮੇਡੀਅਨ ਆ ਕਮੇਡੀਅਨ ਸੀ ਕਮੇਡੀਅਨ ਹੀ ਰਹੂਗਾ ਉਹਨੇ ਜਾਣ ਬੁੱਝ ਕੇ ਪੈਸੇ ਤਾਂ ਵਧਾਉਣੇ ਕੀ ਸੀ ਦਿਹਾੜੀ ਦੇ ਮਜ਼ਦੂਰੀ ਦਾ ਰੇਟ ਤਾਂ ਕੀ ਵਧਾਉਣਾ ਸੀ ਸਖਾਂ ਦੀ ਟਾਈਮ ਵਧਾਤਾ ਬੜੇ ਬੜੇ ਕਾਰਖਾਨੇ ਫੈਕਟਰੀਆਂ ਵਾਲੇ ਬੜੇ ਬੜੇ ਉਦਯੋਗਪਤੀ ਵਿਕਿਰਤੀ ਲੋਕਾਂ ਤੋਂ 12-12 ਘੰਟੇ ਕੰਮ ਕਰਾ ਸਕਣ ਤਾਂ ਮੈਂ ਇਸ ਕਰਕੇ ਅੱਜ ਇਹ ਮੰਗ ਕਰਦਾ ਕਿ ਇਹ NOC ਵਾਲਾ ਫੰਡਾ ਇਹਨੂੰ ਬੰਦ ਕਰਕੇ ਨਾਲੇ ਸਾਨੂੰ ਤਾਂ ਇਸ ਸਿਸਟਮ ਦਾ ਜਾਣਕਾਰੀ ਆ ਕਿ ਜਿਹੜਾ ਕੋਈ ਪੁਰਾਣਾ ਏਰੀਆ ਉਹਦੀ ਤਾਂ NOC ਦੀ ਜ਼ਰੂਰਤ ਹੀ ਨਹੀਂ ਪਰ ਇੱਥੋਂ ਦੇ ਸਾਰੇ ਅਫਸਰ ਸਾਹਿਬਾਨ ਰਲੇ ਹੋਏ ਨੇ ਵਿੱਚ ਇੱਥੋਂ ਦੇ ਸਰਦੂਲਗੜ੍ਹ ਦੇ ਸਾਰੇ ਤਾਂ ਨਹੀਂ ਇੱਕ ਦੋ ਉਹ ਦਲਾਲ ਬਣੇ ਹੋਏ ਨੇ ਨਜਾਇਜ਼ ਹਰਾਸਮੈਂਟ ਕਰਨ 'ਤੇ ਲੱਗੇ ਹੋਏ ਨੇ ਇਸ ਕਰਕੇ ਜੇ ਕੋਈ ਆ ਪਿਛਲੀ ਜੀ ਇੱਕ ਮੇਰੇ ਕੋਲ ਕੋਈ ਕੰਮ ਆਇਆ ਮੈਂ ਉਸ ਕੰਮ ਦੇ ਸੰਬੰਧ ਦੇ ਵਿੱਚ ਮਾਣਯੋਗ EO ਸਾਹਿਬ ਨੂੰ ਫੋਨ ਲਾਇਆ ਤਾਂ ਜਿਹੜੇ ਬੰਦੇ ਨੇ ਮੈਨੂੰ ਨੰਬਰ ਦਿੱਤਾ ਸੀ ਹਾਲਾਂਕਿ ਨੰਬਰ ਮੇਰੇ ਕੋਲ ਪਹਿਲੇ ਹੀ ਸੀ ਪਰ ਜਿਹੜੇ ਬੰਦੇ ਤੇ ਇਹਨਾਂ ਨੂੰ ਡਾਊਟ ਹੋਇਆ ਵੀ ਸਾਡਾ ਨੰਬਰ ਯਾਰ ਕੁਲਦੀਪ ਸਿੰਘ ਕੋਲੇ ਕਿਵੇਂ ਵਗ ਗਿਆ ਉਹ ਬੰਦੇ ਨੂੰ ਅਪਸ਼ਬਦ ਉਹ ਬੰਦੇ ਨੂੰ ਡਰਾਇਆ ਧਮਕਾਇਆ ਗਿਆ ਵੀ ਤੁਸੀਂ ਕੁਲਦੀਪ ਸਿੰਘ ਨੂੰ ਨੰਬਰ ਕਿਉਂ ਦਿੱਤਾ ਤੇ ਫਿਰ ਮੈਂ ਦੁਬਾਰੇ ਫੋਨ ਲਾਇਆ ਮੈਂ ਕਿਹਾ ਤੁਸੀਂ ਲੋਕਾਂ ਦੇ ਨੌਕਰ ਹੋ ਸਾਡੇ ਟੈਕਸ ਦਿੱਤੇ ਹੋਏ ਸਾਡੀਆਂ ਜਿਹੜੇ ਇੱਥੇ ਸ਼ਹਿਰ ਦੇ ਵਿੱਚ ਅਸੀਂ ਟੈਕਸ ਅਦਾ ਕਰਦੇ ਹਾਂ ਉਹਨਾਂ ਨਾਲ ਤੁਹਾਡੇ ਬੱਚਿਆਂ ਦਾ ਭਵਿੱਖ ਚੱਲਦਾ ਉਹਨਾਂ ਨਾਲ ਤੁਹਾਡਾ ਭਵਿੱਖ ਚੱਲਦਾ ਅਸੀਂ ਲੋਕਾਂ ਦੇ ਨਮਿੰਦੇ ਹਾਂ ਲੋਕਾਂ ਦੀਆਂ ਮੁਸ਼ਕਲਾਂ ਆਪਣੀਆਂ ਮੁਸ਼ਕਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦੇ ਤੁਹਾਡੀ ਗੱਲ ਵਿੱਚ ਡੁੱਬਦੇ ਜਿਵੇਂ ਆਪਾਂ EO ਸਾਹਿਬ ਦੀ ਗੱਲ ਕਰ ਰਹੇ ਹਾਂ ਜਿਵੇਂ ਤੁਸੀਂ ਸ਼ਹਿਰ ਵਾਸੀ ਲਈਏ ਤਾਂ ਇਸ ਨਗਰ ਪੰਚਾਇਤ 'ਚ ਕੋਈ ਕਰਮਚਾਰੀਆਂ ਦੀ ਗੱਲ ਹੋ ਰਹੀ ਹੈ ਜੀ ਕਹਿੰਦਾ ਉਹ ਸਾਡਾ ਬਾਪੂ ਕਹਿੰਦਾ ਹੁੰਦਾ ਸੀ ਇੱਕ ਨੂੰ ਕੀ ਰੋਣੀ ਆ ਇੱਥੇ ਸਭੇ ਹੀ ਮਰਨਗੇ ਇੱਥੇ ਬਾਂਦਰ ਹੀ ਕਲੋਲਾਂ ਕਰਨਗੇ ਇੱਕ ਨੂੰ ਕੀ ਰੋਣੀ ਆ ਸਭੇ ਹੀ ਮਰਨਗੇ ਇੱਥੇ ਬਾਂਦਰ ਹੀ ਕਲੋਲਾਂ ਕਰਨਗੇ ਇਹ ਸਾਰੇ ਰਲੇ ਮਿਲੇ ਇੱਕ 2-4 ਨੂੰ ਛੱਡ ਕੇ ਸਾਰੇ ਕਰਪਟ ਨੇ ਲੰਬੇ ਸਮੇਂ ਤੋਂ ਇੱਥੇ ਬੈਠੇ ਨੇ ਕਿਉਂਕਿ ਪਤਾ ਨਹੀਂ ਕੀ ਸਿਸਟਮ ਬਣਾਇਆ ਜਾਣ ਬੁੱਝ ਕੇ ਇਹਨਾਂ ਨੂੰ ਪਤਾ ਹੁੰਦਾ ਬਈ ਉਹਨਾਂ ਦਾ ਆਹਾ ਹਜੇ ਅਫਸਰ ਕੰਮ ਵੀ ਕਰਨਾ ਚਾਹ ਰਿਹਾ ਹੁੰਦਾ ਪਰ ਇਹ ਜਾਣ ਬੁੱਝ ਕੇ ਆਪਦੀ ਲੱਤ ਚਮਚਾਗਿਰੀ ਕਰਨੋਂ ਹਟਦੇ ਨਹੀਂ ਅਫਸਰਾਂ ਮੂਹਰੇ ਚੰਗਾ ਬਣਨ ਵਾਸਤੇ ਇਹ 2-4 ਹੀ ਨੇ ਇੱਥੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਖੁਸ਼ੀ ਗਮੀ ਦੇ ਵਿੱਚ ਆ ਸ਼ਹਿਰ ਵਾਸੀ ਖੜਨਗੇ
ਤੁਹਾਡੇ ਸੁੱਖ ਦੁੱਖ ਦੇ ਵਿੱਚ ਜਿਹੜੇ ਡੀਲਰ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦੇ ਨੇ, ਦਿਨ ਰਾਤ ਭਜਦੇ ਨੇ, ਫਿਰ ਸੌਦਾ ਸਿਰੇ ਚੜਾਉਂਦੇ ਨੇ, ਫਿਰ ਜਾ ਕੇ NOC ਦਾ ਤੁਸੀਂ ਛਾਪਾ ਪਾ ਦਿੰਦੇ ਹੋ, ਰਜਿਸਟਰੀ ਸਿਰੇ ਨਹੀਂ ਚੜ੍ਹਦੀ, ਅਗਲੇ ਦਾ ਬਿਆਨਾ ਰੁਲਦਾ ਅਤੇ ਉਹਦੀ ਜਿਹੜੀ ਡੀਲਰ ਦੀ ਕੋਈ ਫੀਸ ਹੁੰਦੀ ਹੈ 1-2%, ਉਹ ਵੀ ਖਤਮ ਹੋ ਜਾਂਦੀ ਆ। ਇਹ ਇੱਥੋਂ ਦਾ ਸਾਰਾ ਸਿਸਟਮ ਕਰਪਟ ਹੋਇਆ ਹੋਇਆ, ਜਿਹੜਾ ਕੋਈ 2 ਰੁਪਏ ਦਿੰਦਾ ਉਹਦਾ ਅੰਦਰ ਖਾਤੇ ਕੰਮ ਹੋ ਜਾਂਦਾ, ਜਿਹੜਾ ਨਹੀਂ ਦਿੰਦਾ। ਸੁਣਨ ਚ ਆਇਆ ਸੀ ਕਿ ਅੱਧੀ ਰਾਤ ਨੂੰ ਵੀ ਇਹਨਾਂ ਨੇ ਕੋਈ NOC ਇਸ਼ੂ ਕੀਤੀ, ਉਹਦੇ ਬਾਰੇ ਕੋਈ ਤੁਹਾਨੂੰ ਜਾਣਕਾਰੀ ਹੈ ਕੋਈ? ਤੁਹਾਨੂੰ ਸਾਰਾ ਕੁਝ ਹੀ ਪਤਾ, ਮੇਰੇ ਮੂੰਹੋਂ ਪਹਾਉਣਾ ਚਾਹੁੰਦੇ ਹੋ? ਜਿਹੜੇ ਡੰਡੇ ਵਾਲੇ ਹੁੰਦੇ ਨੇ ਉਹ ਤਾਂ ਫਿਰ ਡੰਡਾ ਦੇ ਕੇ ਕਰਾ ਲੈਂਦੇ ਨੇ ਨਾ, ਕਰਨੀ ਪੈਂਦੀ ਆ। ਫਿਰ ਇਹਨਾਂ ਦੇ ਚਾਪਲੂਸਾਂ ਦੀ ਚਾਪਲੂਸੀ ਵੀ ਨਹੀਂ ਚੱਲਦੀ, ਕਰਾਉਣ ਵਾਲੇ ਕਰਾਉਣ ਜਾਣਦੇ ਨੇ ਜਿਹੜੇ ਉਹ ਕਰਾ ਲੈਂਦੇ ਨੇ। ਇਸ ਕਰਕੇ ਅੱਧੀ ਰਾਤ ਛੱਡੋ, ਮੈਂ ਕਹਿੰਦਾ ਸਵੇਰੇ 4-4 ਵਜੇ ਆ ਕੇ ਵੀ ਇਹਨਾਂ ਨੂੰ ਕੱਟਣੀਆਂ ਪੈਂਦੀਆਂ, ਇਹਨੂੰ ਫਾਈਲਾਂ ਜਿਹੜੀਆਂ ਇੱਥੇ ਇੱਥੋਂ ਦੇ ਪ੍ਰਸ਼ਾਸਨ ਇੱਥੋਂ ਦਾ ਰਲੀ ਮਿਲੀ ਭੁਗਤ ਨਾਲ ਇੱਥੇ ਖੱਜਲ ਖੁਆਰੀ ਜ਼ਿਆਦਾ ਜ਼ਿਆਦਾ ਗਈ। ਉੱਪਰ ਟਾਈਮ ਨਾਲ ਭੇਜਣ, ਉੱਪਰਲਿਆਂ ਨੂੰ ਥੋੜ੍ਹਾ ਜਿਹਾ ਖਿੱਚਿਆ ਜਾਵੇ ਤਾਂ ਲੋਕਾਂ ਨੂੰ ਰਾਹਤ ਮਿਲੀ ਜਾਵੇ। ਅੱਜ ਘਰ ਘਰ ਦਾ ਮਸਲਾ ਨਰੈਣ ਜੀ, ਜਿਹੜੀ ਨਵੀਂ ਕਲੋਨੀ ਕੱਟੀ ਆ ਕੋਈ ਤੁਸੀਂ ਉੱਥੇ NOC ਪੁੱਛ ਲਓ, ਪਰ ਉੱਥੇ ਪੁੱਛਣ ਦੀ ਬਜਾਏ ਉੱਥੇ ਕਰਨ ਦੀ ਬਜਾਏ ਜਿਹੜਾ ਕੋਈ ਪੁਰਾਣਾ ਵਿਚਾਰਾ ਪਲਾਟ ਵੇਚਦਾ ਦਸਾਂ ਨੌਹਾਂ ਦੀ ਕਿਰਤ ਕਮਾਈ ਨਾਲ, ਉਸੇ ਵਿਅਕਤੀ ਨੂੰ ਹਰਾਸਮੈਂਟ ਕੀਤਾ ਜਾਂਦਾ। ਮੈਨੂੰ ਐਂ ਲੱਗਦਾ ਤੁਹਾਡੇ ਚੈਨਲ 'ਤੇ ਕਈ ਵਾਰ ਤਾਂ ਐਂ ਸੋਚਦਾ ਯਾਰ ਵੀ ਇੱਟਾਂ ਦੇ ਪੈਸੇ ਆਪ ਦੇਣੇ ਆ, ਸਮਿੰਟ ਦੇ ਪੈਸੇ ਆਪ ਦੇਣੇ ਆ, ਠੇਕੇਦਾਰ ਨੂੰ ਆਪ ਦੇਣੇ ਆ, ਪਲਾਟ ਆਪਦਾ, ਵੀ ਆਹ ਕੀ ਛਾਪੇ ਨੇ ਯਾਰ। ਬੰਦਾ ਚੱਕਰੀ ਪੈ ਜਾਂਦਾ ਵੀ ਆਹ ਜੇ ਕੋਈ ਘਰ ਪਾਉਂਦਾ ਇੰਨੇ ਭਰੋ ਜੀ, ਆਹ ਫਲਾਨਾ। ਫਿਰ ਜਿਹੜੇ ਪਿੰਡਾਂ ਦੇ ਵਿੱਚ ਨੇ ਉਹ ਕਿੰਨੇ ਮਰਜ਼ੀ ਆਪਦਾ ਸਕੇਅਰ ਫੁੱਟ ਬਗਲੀ ਜਾਣ, ਉਹਨਾਂ 'ਤੇ ਕੋਈ ਟੈਕਸ ਨਹੀਂ। ਫਿਰ ਇਹ ਲੋਟੂ ਟੋਲਾ ਸਾਡੇ ਸਿਰ 'ਤੇ ਪਾਇਆ ਹੋਇਆ, ਲੋਕਾਂ ਦੇ ਸਿਰ 'ਤੇ ਪਾਇਆ ਹੋਇਆ। ਇਹ ਹਰਾ ਪਿੰਨੇ ਇਸ ਸੂਬੇ ਦੇ ਮੁੱਖ ਮੰਤਰੀ ਨੂੰ ਤਾਂ ਦਿੱਤਾ ਸੀ ਕਿ ਲੋਕਾਂ ਨੂੰ ਆਏ ਹਰਾਸਮੈਂਟ ਕੀਤਾ ਜਾਵੇ। ਕਿਉਂ ਨਹੀਂ ਸੂਬੇ ਦਾ ਮੁੱਖ ਮੰਤਰੀ ਐਲਾਨ ਕਰਦਾ ਵੀ NOC ਬੰਦ, ਨਾਲੇ ਇਹ ਸਾਡੇ ਸਰਦੂਲਗੜ੍ਹ ਸ਼ਹਿਰ ਦੇ ਮਗਰ ਗੜ ਪੈਂਦਾ, ਇੱਥੇ ਖਮਿਆਜੇ ਭੁਗਤੇ ਨੇ, ਇੱਥੇ ਪਹਿਲਾਂ ਵਾਲਾ ਤਹਿਸੀਲਦਾਰ ਵੀ ਜੇਲ੍ਹ 'ਚ, ਆਹ ਜਿਹੜਾ ਹੁਣ ਨਵਾਂ ਤਹਿਸੀਲਦਾਰ ਇਹ ਜਿਹੜਾ ਪਿੱਛੇ ਰਹਿ ਕੇ ਗਿਆ ਇੱਥੇ ਦਰਸ਼ਨ ਸੌਂ, ਉਦੋਂ ਪਹਿਲਾਂ ਬਲਵਿੰਦਰ ਸੌਂ, ਹੋਰ ਬਥੇਰੇ ਜਿੰਨੇ ਤਹਿਸੀਲਦਾਰ ਅੱਧ ਤੋਂ ਜ਼ਿਆਦਾ ਜੇਲ੍ਹਾਂ ਦੇ ਵਿੱਚ ਬੈਠੇ ਨੇ ਆਪਦੇ ਪੁਰਾਣੇ ਕੇਸ ਕਿਰਤੀਆਂ ਕਰਕੇ। ਆਹ ਇੱਕ ਥੋੜ੍ਹੇ ਜਿਹੇ ਦਿਨ ਤੁਹਾਡੇ ਚੈਨਲ 'ਤੇ ਮੈਂ ਦੱਸੂ, ਝਨੀਰ ਹੋਇਆ ਇਹ ਕਾਂਡ, ਝਨੀਰ ਰਾਮਪੁਰ ਦੀ ਇੱਕ ਪਾਰਟੀ, ਜਿਹੜੀ ਲੇਡੀਜ਼ ਬੋਲ ਵੀ ਨਹੀਂ ਸਕਦੀ ਜਮਾਂਦਰੂ, ਜਿਹੜੀ ਲੇਡੀਜ਼ ਸੁਣ ਵੀ ਨਹੀਂ ਸਕਦੀ ਜਮਾਂਦਰੂ, ਉਹਦੇ ਕੋਲ 100% ਸਰਟੀਫਿਕੇਟ ਬਣਿਆ ਹੋਇਆ ਵੀ ਉਹ ਨਾ ਸੁਣ ਸਕਦੀ ਆ ਨਾ ਬੋਲ ਸਕਦੀ ਆ। ਇੱਥੋਂ ਵਾਲਿਆਂ ਨੇ ਉਹਦੀ ਰਜਿਸਟਰੀ ਕਰਤੀ, 4 ਕਿੱਲੇ ਜ਼ਮੀਨ ਦੀ ਵਿਕੀ ਦਿਖਾਤੀ ਆਪਣੇ ਸਰਦੂਗੜ੍ਹ ਦੇ DSP ਸਾਹਿਬ ਦੇ ਟੇਬਲ 'ਤੇ, ਉਹ ਫਾਈਲ ਪਈ ਆ 4 ਕਿੱਲੇ ਭੂਮੀ। ਜਿਹੜੀ ਲੇਡੀਜ਼ ਅਨਪੜ੍ਹ ਆ, ਜਿਹੜੀ ਬੋਲ ਨਹੀਂ ਸਕਦੀ, ਜਿਹੜੀ ਸੁਣ ਨਹੀਂ ਸਕਦੀ, ਮੈਂ ਤੁਹਾਡੇ ਚੈਨਲਾਂ 'ਤੇ ਪੇਸ਼ ਕਰ ਸਕਦਾ, ਉਹਦੀ ਰਜਿਸਟਰੀ ਕਿਵੇਂ ਹੋ ਜੂ? ਮੋਟਾ ਰੁਪਈਆ ਲੈ ਕੇ ਉਹਦੀ ਰਜਿਸਟਰੀ ਹੋ ਸਕਦੀ ਆ ਲਾ ਦੇ ਮੁਤਾਬਕ, ਉਹਨੂੰ ਕੋਰਟ ਦੇ ਵਿੱਚ ਜਾਣਾ ਪਊਗਾ, ਕੋਰਟ ਦੇ ਵਿੱਚ ਜੱਜ ਸਾਹਿਬ ਆਰਡਰ ਕਰਨਗੇ, ਉਹਦੇ ਵਾਰਸ ਨਾਲ ਰਲ ਕੇ ਉਹਦੀ ਭੂਮੀ ਵੇਚ ਸਕਦੇ ਨੇ। ਪਰ ਇੱਥੇ ਤਾਂ ਉਹੀ ਗੱਲ ਆ, ਕੋਈ ਪੁੱਛਣ ਵਾਲਾ ਹੈ ਨਹੀਂ। ਇੱਥੇ ਪਤਾ ਕਰੋ ਵੀ 4 ਕਿੱਲੇ ਭੂਮੀ ਦੀ ਰਜਿਸਟਰੀ ਕਿਵੇਂ ਹੋ ਗਈ, ਕੌਣ ਮੁਖਤਿਆਰਨਾਮਾ ਦੇ ਗਿਆ? ਜਦੋਂ ਲੇਡੀਜ਼ ਸੁਣ ਨਹੀਂ ਸਕਦੀ, ਉਹ ਬੋਲ ਨਹੀਂ ਸਕਦੀ, ਉਹ ਅਨਪੜ੍ਹ ਆ, ਉਹਦਾ ਸਰਟੀਫਿਕੇਟ ਬਣਿਆ ਹੋਇਆ ਵੀ ਇਹ ਗੂੰਗੀ ਬਹਿਰੀ ਆ, ਕਿਉਂਕਿ ਜਿਹੜਾ ਅਸੀਂ ਦੇਖਿਆ ਜ਼ਿਆਦਾਤਰ ਜਿਹੜਾ ਗੂੰਗਾ ਹੁੰਦਾ ਬੋਲ ਨਹੀਂ ਸਕਦਾ, ਉਹ ਬਹਿਰਾ ਵੀ ਹੁੰਦਾ। ਇਹੋ ਜਿਹੇ ਕੰਮ ਵੀ ਸਰਦੂਲਗੜ੍ਹ ਦੇ ਵਿੱਚ ਹੁੰਦੇ ਨੇ। ਇਹ ਸਿਸਟਮ ਬੜਾ ਕਰਪਟ ਆ, ਸਰਕਾਰ ਹਰ ਫਰੰਟ 'ਤੇ ਫੇਲ ਆ, ਠੱਗਿਆ ਹੋਇਆ ਮਹਿਸੂਸ ਕਰ ਰਿਹਾ ਅੱਜ ਹਰੇਕ ਵਾਰ। ਧੰਨਵਾਦ। ਅੱਜ ਦਾ ਜਿਹੜਾ ਧਰਨਾ ਲਾਇਆ ਗਿਆ ਇਹ ਬੜੇ ਸ਼ਾਰਟ ਟਾਈਮ ਦੇ ਅੰਦਰ ਸੱਦਾ ਦੇ ਕੇ ਧਰਨਾ ਲਾਇਆ ਗਿਆ, ਔਰ ਇਸ ਤੋਂ ਅੱਗੇ ਇਸ ਇਹਨਾਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਤੇਜ਼ ਕਰਨ ਵਾਸਤੇ ਸਰਦੂਲਗੜ੍ਹ ਦੀ ਵਿਕਾਸ ਕਮੇਟੀ ਬਣਾਈ ਜਾਏਗੀ, ਜਿਹਦੇ ਵਿੱਚ ਸਾਰੇ ਵਰਗਾਂ ਦੇ ਨੁਮਾਇੰਦੇ ਲੈ ਕੇ ਹਰ ਇੱਕ ਟ੍ਰੇਡ ਦਾ ਬੰਦਾ, ਹਰ ਇੱਕ ਕਿੱਤੇ ਦਾ ਬੰਦਾ ਉਹਦੇ ਵਿੱਚ ਸ਼ਾਮਿਲ ਕੀਤਾ ਜਾਊਗਾ ਅਤੇ ਲੋਕਾਂ ਨੂੰ ਇਹਦੇ ਨਾਲ ਹੋਰ ਜੋੜ ਕੇ ਵੱਡੀ ਪੱਧਰ ਦੇ ਉੱਤੇ ਸੰਘਰਸ਼ ਕੀਤਾ ਜਾਊਗਾ। ਕਿਉਂਕਿ ਇਹ ਜਿਹੜਾ NOC ਨਾ ਮਿਲਣ ਦੇ ਕਾਰਨ ਬਹੁਤ ਵੱਡਾ ਨੁਕਸਾਨ ਜਿਹੜਾ ਜਿੱਥੇ ਸਮਾਜ ਦਾ ਹੋ ਰਿਹਾ, ਉਹਦੇ ਵਿੱਚ ਇਹ ਆ ਵੀ ਜਿਹੜੇ ਲੋਕਾਂ ਨੇ ਆਪਣੇ ਮਕਾਨ ਬਣਾਉਣ ਦਾ ਸੁਪਨਾ ਲਿਆ ਸੀ, ਪਲਾਟ ਲਏ ਹੋਏ ਆ, ਉਹਨਾਂ ਨੂੰ 3-3 ਸਾਲ ਹੋ ਗਏ NOC ਨਹੀਂ ਮਿਲ ਰਹੀ, ਔਰ ਜਦੋਂ NOC ਨਹੀਂ ਮਿਲ ਰਹੀ ਤਾਂ ਉਸਾਰੀ ਦੇ ਕੰਮ ਨਹੀਂ ਚੱਲ ਰਹੇ, ਜਦੋਂ ਉਸਾਰੀ ਦਾ ਕੰਮ ਨਹੀਂ ਚੱਲਦਾ ਤੇ ਫਿਰ ਇਹਦੇ ਨਾਲ ਲੱਗੇ ਜਿਹੜੇ ਮਜ਼ਦੂਰ ਹੈ, ਜਿਹੜੇ ਮਿਸਤਰੀ ਹੈ, ਜਾਂ ਜਿਹੜੇ ਦੁਕਾਨਦਾਰ ਆ ਜਿਹੜਾ ਕੰਸਟਰਕਸ਼ਨ ਦਾ ਸਮਾਨ ਵੇਚਦੇ ਆ, ਸੀਮਿੰਟ, ਬੱਜਰੀ, ਸਰੀਆ, ਸੀਮਿੰਟ, ਇੱਟਾਂ ਤੱਕ ਸਾਰਾ ਕੰਮ ਜਿਹੜਾ ਸਿਰੇ ਦਾ ਮਦਵਾੜਾ ਆਇਆ ਹੋਇਆ,
और ये सारे लोग जिहड़ी वड्डी गिणती है जदों आपां देखदे आ जिहड़े इन्हां कित्ते नाल जुड़े होए आ सारी दे नाल उन्हां दा रुजगार भी ठुस होया पिया। इत्थों दे कुछ बेईमान अधिकारी आ जिहड़े ਉਹ ਲੋਕਾਂ ਨੂੰ ਖੱਜਲ ਖੁਆਰ ਕਰ ਰਹੇ ਹੈ ਤੇ ਉਹਨਾਂ ਨੂੰ ਐਨਓਸੀ ਨਹੀਂ ਦਿੱਤੀ ਜਾ ਰਹੀ। ਸਾਰੇ ਸ਼ਹਿਰ ਦੀ ਇਕੱਲੇ ਪ੍ਰਾਪਰਟੀ ਦੀ ਉਹਨਾਂ ਨੇ ਨਹੀਂ ਦੇਖੀ, ਚਾਹੇ ਉਹ ਦੁਕਾਨਦਾਰ ਹੈ ਚਾਹੇ ਉਹ ਜ਼ਿਮੀਦਾਰ ਹੈ ਚਾਹੇ ਕਿਸੇ ਵੀ ਸੰਬੰਧ ਰੱਖਦਾ ਹੋ, ਹਰ ਇੱਕ ਨੂੰ ਦਿੱਕਤ ਆਉਂਦੀ ਹੈ। ਕਿਸੇ ਨੇ ਫਟ ਵੇਚਣਾ, ਕਿਸੇ ਨੇ ਮੁੰਡਾ ਬਾਅਦ ਵੇਚਣਾ ਹੈ, ਕਿਸੇ ਨੇ ਕੁੜੀ ਵਿਆਹ ਕਰਨਾ, ਜੋ ਫਟ ਵੇਚਦਾ ਉਹਦੀ ਇਸ਼ਟੀ ਹੁੰਦੀ, ਐਨਓਸੀ ਨਹੀਂ ਮਿਲਦੀ। ਅਲੱਗ ਲੜਕੀਆਂ ਦਾ ਲਗਭਗ 1.5 ਸਾਲ ਤੋਂ 7 ਲੱਖ ਨੇ 5 ਮਾਸੀ ਵਿੱਚ ਰੱਖੀ ਹੈ ਜਿਹਨੇ ਐਨਓਸੀ ਮਿਲਦੀ ਨਹੀਂ। ਤੇ ਲੋਕ ਹੁਣ ਕੀ ਮੰਗ ਕਰ ਰਹੇ ਹੋ? ਅਸੀਂ ਮੈਂ ਐਨਓਸੀ ਸ਼ਰਤ ਕੀਤੀ ਹੈ, ਨਿਬੰਧੀ ਵੀ ਭਰਾ ਲੈਣਾ, ਕੋਈ ਦਿੱਕਤ ਨਹੀਂ। सारे बंदे फीस भरने तैयार है, फीस भरा सरल कर जो इतों कोई एनओसी वास्ते फाइल भेजता है, ये जितने बैठे अफसर है उन्होंने फाइल पूरी करके भेज दे। एक फाइल जी साहब कमेंट नहीं होंगे भी अगली बार फाइल भेजी तो थोड़ी साहब कार्रवाई करा। ये मसला हल नहीं होंगे तो धरना किन्ने दिन रू ये धरना अगला फिर चल पा अच ना हल हो फिर अगला लंबा व्डा धरना होगा। ये पंजाब सरकार वालों साल 1985 पापर एक्ट लिया गया अधीन 1995 तो बाद कोई भी अनऑथराइज डिवेलपमेंट नहीं होनी चाहिए। जे कोई होगी है उन्होंने लीगलाइज करने वास्ते टाइम टू टाइम पंजाब गवर्नमेंट आपदी पॉलिसियां लैके आई है, जिवें 2012, 2013, 2015, 2018 उस अधीन जेडे कोई प्लॉट होल्डर है वो आपदा रेगुलाइजेशन वास्ते ऑनलाइन अप्लाई कर सकते हैं। लेकिन उस अप्लाई करने वास्ते कुछ फॉर्मैलिटी होंगी है, कुछ डाकूमेंट नाल लगने होंगे, काफ़ी तरह रिपोर्टां फोटोस होनी होंगे, उस दिन ये ऑनलाइन प्लॉट रेगुलाइजेशन हो जाता है। लेकिन वो कई दिक्कत आदि हैं, किसी ने प्लॉट गांह दी गांह परचेज किया हों होर हों डाकूमेंट वो आपके पूरे नहीं कर सकता, तो उन्होंने दिक्कत करके ये जरा बार धरना लगता है। देर रात नहीं वह ऑनलाइन पोर्टल पर ही है, ऑनलाइन ही जाती हैं। लेकिन यह होंगे हम जिमें कई बार साइट कम दिने काम नहीं करती, कोई बंदा आपके घरों बह के भी गांह कर सकता है, रिपोर्टिंग करनी नहीं। कोई इस तरह का मामला आया जी कोई शिकायत तो बगैर की हो जो लोकल अपने कर्मचारी काम करते हैं उन्होंने काफ़ी रोस पाया जा रहा जी भी सरकार पॉलिसियां चलो तो सारे पता गल कर लोकल कर्मचारी जो अपने वो उदों ही बद परेशान करते हैं जी। नहीं नहीं इस तरह की कोई गल नहीं है।